ਅੱਜ ਬਹੁਤ ਖੁਸ਼ੀ ਹੋਈ ਕਿ ਮੈਨੂੰ ਸਿੱਖ ਯੂਨਾਈਟਿਡ ਨੇ ਬੁਲਾਇਆ। ਅੰਮ੍ਰਿਤਪਾਲ ਜੀ ਦਾ, ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਇੱਥੇ ਆਉਣ ਦਾ। ਔਰ ਇੱਕ ਬੜੀ ਵਧੀਆ ਗੱਲ ਅੱਜ ਹੋਈ ਹੈ, ਸ਼ੁਰੂਆਤ ਹੋਈ ਹੈ ਜਿਹਦੀ, ਕਿ ਸਾਡੇ ਬੱਚੇ ਬਾਹਰ ਜਾ ਰਹੇ ਹੈ। ਸਾਡੇ ਬੱਚੇ ਅੱਜ ਅਸੀਂ ਇਕੱਲੇ ਰਹਿ ਗਏ, ਕਿਸੇ ਦਾ ਬੱਚਾ ਆਸਟ੍ਰੇਲੀਆ, ਕਿਸੇ ਦਾ ਕੈਨੇਡਾ, ਕਿਸੇ ਦਾ ਕਿਤੇ, ਅਲੱਗ ਅਲੱਗ ਸਟੇਟਾਂ ਦੇ ਵਿੱਚ, ਅਲੱਗ ਅਲੱਗ ਕੰਟਰੀਆਂ ਦੇ ਵਿੱਚ ਸਾਡੇ ਬੱਚੇ ਜਾ ਰਹੇ ਹੈ। ਅਤੇ ਸਿੱਖ ਯੂਨਾਈਟਿਡ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਇਹੋ ਜਿਹੜੀ ਅਸੀਂ ਇੱਕ ਇੰਨੀ ਵਧੀਆ ਇਸ ਬਣਾ ਲਈਏ ਕਿ ਸਾਡੇ ਬੱਚੇ ਜਿਹੜੇ ਵਾਪਸ ਆ ਕੇ ਸਾਡੇ ਕੋਲੋਂ ਕੰਮ ਸਿੱਖਣ। ਅਤੇ ਮੈਨੂੰ ਲੱਗਦਾ ਕਿ ਅਗਰ ਅਸੀਂ ਇਸ ਨੂੰ ਯੂਨਾਈਟਿਡ ਨੂੰ ਪ੍ਰੋਪਰ ਲੈ ਗਏ ਤਾਂ ਅਸੀਂ ਆਪਣੇ ਮਿਸ਼ਨ 'ਚ ਕਾਮਯਾਬ ਹੋਣ ਬਹੁਤ ਦੂਰ ਨਹੀਂ ਹੈ। ਦੇਖੋ, ਸਿੱਖ ਯੂਨਾਈਟਿਡ ਕੋਸ਼ਿਸ਼ ਕਰੇਗਾ ਜੀ ਕਿ ਅਸੀਂ ਬਿਜ਼ਨਸ ਇੱਥੇ ਇੰਨਾ ਦਿਆਂਗੇ ਕਿ ਬੱਚਿਆਂ ਨੂੰ ਜ਼ਰੂਰਤ ਨਹੀਂ ਪਏਗੀ ਬਾਹਰ ਜਾਣ ਦੀ। ਬੱਚੇ ਬਾਹਰ ਕਿਉਂ ਜਾ ਰਹੇ ਆ? ਹਾਇਰ ਐਜੂਕੇਸ਼ਨ ਦੇ ਨਾਂ 'ਤੇ ਜਾਂਦੇ, ਬਿਜ਼ਨਸ 'ਚ ਉੱਥੇ ਰਹਿ ਜਾਂਦੇ ਆ। ਅਤੇ ਜੇ ਅਸੀਂ ਬਿਜ਼ਨਸ ਹੀ ਇੱਥੇ ਦਿਆਂਗੇ ਤਾਂ ਬੱਚੇ ਆਪੇ ਵਾਪਸ ਆਉਣਗੇ ਜੀ। ਮੈਂ ਆਪਣਾ ਕੰਮ ਜੀਰੋ ਤੋਂ ਸ਼ੁਰੂ ਕਰਕੇ ਅੱਜ ਇਸ ਮੁਕਾਮ 'ਤੇ ਪਹੁੰਚਿਆ। ਮੈਂ ਵੀ ਬਾਹਰ ਜਾ ਸਕਦਾ ਸੀ, ਮੇਰੇ ਬੱਚੇ ਬਾਹਰ ਜਾ ਕੇ ਵਾਪਸ ਆ ਗਏ। ਕਿਉਂ ਆ ਗਏ? ਕਿ ਇੱਥੇ ਵਪਾਰ ਹੈਗਾ। ਲੇਕਿਨ ਸਾਨੂੰ ਵਪਾਰ ਕਰਨ ਦਾ ਢੰਗ ਹੋਣਾ ਚਾਹੀਦਾ, ਸਾਡਾ ਸਿਸਟਮ ਹੋਣਾ ਚਾਹੀਦਾ, ਜਿਹੜਾ ਕਿ ਸਿੱਖ ਯੂਨਾਈਟਿਡ ਨੇ ਅੱਜ ਇਸ ਨੂੰ ਮੁਕਾਮ 'ਤੇ ਪਹੁੰਚਾਉਣ ਲਈ ਇੱਕ ਯੋਗਦਾਨ ਸ਼ੁਰੂ ਕੀਤਾ, ਜਿਸ 'ਤੇ ਅਸੀਂ ਆਪਣਾ ਸਾਰਿਆਂ ਨੇ ਯੋਗਦਾਨ ਪਾਉਣਾ। ਕੋਈ ਇਹਦੇ 'ਚ ਹਿੰਦੂ, ਸਿੱਖ, ਮੁਸਲਮਾਨ, ਈਸਾਈ ਦਾ ਕੋਈ ਕੰਮ ਨਹੀਂ, ਜਿਹੜਾ ਮਰਜ਼ੀ ਆ ਸਕਦਾ, ਸਾਨੂੰ ਇੱਥੇ ਆ ਕੇ ਸਲਾਹ ਦੇ ਸਕਦਾ ਕਿ ਅਸੀਂ ਆਪਣੇ ਬਿਜ਼ਨਸ ਨੂੰ ਕਿਵੇਂ ਵਧਾਇਆ ਜਾ ਸਕਦਾ। ਯੂਨਾਈਟਿਡ ਸਿੱਖ ਬੜੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਅਲੱਗ ਅਲੱਗ ਤਰ੍ਹਾਂ ਦੇ ਇਵੈਂਟਸ ਕਰਨ ਲਈ ਮੰਨੀ ਜਾਂਦੀ ਹੈ। ਕਿਤੇ ਵੀ ਸੰਸਾਰ ਦੇ ਵਿੱਚ ਕੋਈ ਆਪਦਾ ਹੁੰਦੀ ਸੀ, ਯੂਨਾਈਟਿਡ ਸਿੱਖ ਉੱਥੇ ਪਹੁੰਚ ਜਾਂਦੀ ਹੈ। ਕੀਰਤੀ ਪ੍ਰੋਜੈਕਟ ਵਿੱਚ ਅਸੀਂ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਾਉਂਦੇ ਹਾਂ, ਬਿਜ਼ਨਸ ਵਿੱਚ ਕਰਨ। ਅੱਜ ਦਾ ਜਿਹੜਾ ਸਾਡਾ ਇਵੈਂਟ ਹੈ, ਸਿੱਖ ਔਰ ਬਿਜ਼ਨਸ ਹੈ, ਇਹ ਅਸੀਂ ਵਪਾਰੀਆਂ ਦਾ ਇੱਕ ਮੰਡਲ ਬਣਾਇਆ ਜਿਹਦੇ ਵਿੱਚ ਅਸੀਂ ਵਪਾਰ ਨੂੰ ਵਧਾਉਣ ਵਾਸਤੇ, ਤਾਂ ਕਿ ਸਾਡੇ ਪੰਜਾਬ, ਲੁਧਿਆਣੇ ਦੀ, ਪੰਜਾਬ ਦੀ, ਦੇਸ਼ ਦੀ ਤਰੱਕੀ ਹੋਵੇ, ਅਸੀਂ ਆਪਣੇ ਬਿਜ਼ਨਸ ਵਧਾਉਣ ਵਾਸਤੇ ਇੱਥੇ ਬਿਜ਼ਨਸਮੈਨ ਲੋਕ ਇਕੱਠੇ ਹੋਏ ਨੇ, ਇੱਕ ਦੂਜੇ ਨਾਲ ਆਪਣੇ ਬਿਜ਼ਨਸ ਨੂੰ ਦੱਸਣਗੇ ਕਿ ਸਾਡਾ ਬਿਜ਼ਨਸ ਵਧੇਗਾ। ਜੇ ਬਿਜ਼ਨਸ ਵਧੇਗਾ ਤਾਂ ਆਪਣੀ ਸਟੇਟ ਵਿੱਚ ਖੁਸ਼ਹਾਲੀ ਆਏਗੀ। ਉਸ ਵਾਸਤੇ ਅੱਜ ਅਸੀਂ ਇਕੱਠੇ ਹੋਏ ਹਾਂ, ਸਾਡਾ ਚੌਥਾ ਇਵੈਂਟ ਹੈ। ਅਤੇ ਅੱਜ ਦੇ ਸਾਡੇ ਜਿਹੜੇ ਚੀਫ ਗੈਸਟ ਨੇ, ਇਹ ਮਨਜਿੰਦਰ ਸਿੰਘ ਬੱਬੂ ਭਾਅ ਜੀ ਆਏ ਨੇ, ਜਿਹੜੇ ਪ੍ਰੋਪਰਟੀ ਦੀ ਲਾਈਨ ਦੇ ਵਿੱਚ, ਜਿਨ੍ਹਾਂ ਨੇ ਲੁਧਿਆਣਾ ਨਹੀਂ, ਪੰਜਾਬ ਨਹੀਂ, ਦੇਸ਼ ਨਹੀਂ, ਵਰਲਡ ਦੇ ਵਿੱਚ ਆਪਣੀਆਂ ਧੁੰਮਾਂ ਪਾਈਆਂ, ਅਲੱਗ ਅਲੱਗ ਥਾਂ 'ਤੇ ਇਹਨਾਂ ਦੇ ਦਫ਼ਤਰ ਖੁੱਲ੍ਹੇ ਨੇ, ਅਤੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਅੱਜ ਤੁਸੀਂ ਆ ਕੇ ਲੋਕਾਂ ਨੂੰ ਦੱਸੋ ਤੁਸੀਂ ਇਸ ਮੁਕਾਮ ਤੱਕ ਕਿਵੇਂ ਪਹੁੰਚੇ ਹੋ, ਅਤੇ ਹੁਣ ਤੁਹਾਡੇ ਇਸ ਤੋਂ ਬਾਅਦ ਆਪਣਾ ਦੱਸਣਗੇ ਸਾਰਿਆਂ ਨੂੰ ਵੀ ਇਸ ਮੁਕਾਮ ਤੱਕ ਵੀ ਕਿਵੇਂ ਪਹੁੰਚੇ ਜੀ। ਕੁਛ ਨਹੀਂ, ਮੈਂਬਰ ਬਣਦਾ, ਸਾਡਾ ਨੰਬਰ ਸਾਡੇ ਇਹਦੇ 'ਤੇ ਹੈਗਾ, ਸਾਨੂੰ ਫੋਨ ਕਰੋ ਅਤੇ ਬੱਚੇ ਸਾਡੇ ਉਹਨਾਂ ਨੂੰ ਗੱਲਬਾਤ ਕਰਨਗੇ, ਫਾਰਮ ਫਿੱਲ ਹੋ ਜਾਏਗਾ, ਗੂਗਲ ਪੇ 'ਤੇ ਫਾਰਮ ਹੋ ਜਾਏਗਾ ਫਿੱਲ, ਸਾਡੇ ਮੈਂਬਰ ਬਣ ਸਕਦੇ। ਇਹਦੀ ਕੋਈ ਫੀਸ ਨਹੀਂ ਹੈ, ਕੋਈ ਚਾਰਜ ਨਹੀਂ ਹੈ, ਬਿਲਕੁਲ ਫਰੀ ਚੱਲ ਰਿਹਾ ਹੈ। ਬਿਜ਼ਨਸ ਲੋਕਾਂ ਦੇ ਵਪਾਰ ਨੂੰ ਵਧਾਉਣ ਵਾਸਤੇ ਅਸੀਂ ਕਰ ਰਹੇ ਹਾਂ ਸਿੱਖ ਫੋਰ ਬਿਜ਼ਨਸ, ਤਾਂ ਕਿ ਲੋਕਾਂ ਦਾ ਵਪਾਰ ਵਧੇ। ਇਹਦੇ ਵਿੱਚ ਕੋਈ ਵੀ ਕਮਿਊਨਿਟੀ, ਕਿਸੇ ਵੀ ਧਰਮ ਸੰਬੰਧ ਰੱਖਦਾ ਉਹ ਆ ਸਕਦਾ, ਵੈਲਕਮ ਹੈ ਸਾਰਿਆਂ ਦਾ। ਅਤੇ ਅਸੀਂ ਇੱਕ ਦੂਜੇ ਨੂੰ ਮਿਲ ਜੁਲ ਕੇ, ਸਮਾਜ ਜਿਹੜਾ ਹੈ ਇੱਕ ਦੂਜੇ ਦਾ ਹੱਥ ਫੜ ਕੇ ਚੱਲਦਾ, ਜਿੰਨਾ ਅਸੀਂ ਇੱਕ ਦੂਜੇ ਹੱਥ ਫੜਾਂਗੇ ਸਾਡਾ ਸਮਾਜ ਉੱਨੀ ਤਰੱਕੀ ਕਰੇਗਾ। ਇਹ ਸਾਡੀਆਂ ਗੁੱਡ ਵਿਸ਼ਿਜ਼ ਵੀ ਸਾਰੀਆਂ ਨਾਲ ਜਾ ਰਹੀਆਂ ਨੇ।